NRA मीडिया के दर्शकों का स्वागत है जी। तो मैं हाँ रशपाल सिंह। चंद घंटिया के बाद इलैक्शन का दौर हुण खत्म हो जाएगा और शाम 5 बजे तो बाद ये चोण प्रचार का शोर शराबा जिहड़ा वो रुक जाएगा। लेकिन अगले दिन 19 तारीख में यानी कि अज तो कुछ चंद घंटिया बाद ये फैसले जिहड़े ने जो वो हो जाएंगे कि जिले गुरदासपुर तो BJP अकाली दल गठजोड़ का उम्मीदवार सनी देओल के हक के लोग वोट करते हैं कि जां फिर कांग्रेस पार्टी के सुनील जाखड़ के हक च वोट करते हैं जां आम आदमी पार्टी वालों पीटर चीदा के हक च वोट होंगी है जां PDA का उम्मीदवार है जिहड़ा कटारू चक उहदे हक च वोट होंगी। ये तो 19 तारीक नूं जनता ने फैसला करना और उहदे रिजल्ट 23 तारीक नूं आने ने। पर ऐसे लिए जिहड़ा सब तो वड्डा जादू है, सब तो वड्डा असर है सनी दे स्टारडम का, आप बिल्कुल साफ दिखाई दे रहा है। जिस भी हल्के जिस भी पिंड जिस भी जोन की कित भी इकट्ठ हों जब कि भी सनी देओल की आने की आहट होंगी पता चलता है तो आप मुहारे ही जड़िया भीड़ा ने उन्हों का जन सैलाब जोड़ा जनता का वो देखने मिल जाता जिस नौजवान और हर वर्ग के जोड़े लोग ने दिखाई देंगे और हरेक बंदा उतावला हों कि सनी दे नाल कि तस्वीर हो जाए। सो ऐसे असी पिंड धुपसड़ी जो जिले गुरदासपुर का पिंड है वो अच्छ सनी देओल आए थे और उन्होंने इस सारे ही प्रबंध जोड़े ने किए भाई बलदेव सिंह जी होना ने। बलदेव सिंह जी स्वागत है जी NRA। हाँ जी धन्यवाद। ये जो सनी देओल की गल है जी BJP की गल हो रही है या अकाली दल की गल करिए आप कि मुद्दों के उत्ते सनी देओल वोट पाई? देखो जी सनी देओल इस मुद्दों पर वोट पाई जाएगी। पिछले समय के मोदी ने जो अपने काम किए ने तो मोदी जी ने इन्हों भेजा तो मोदी जी ने भेजा कि उन्होंने किए हुए कामों मुख रखद हो जे सनी जी ने लोगों ने वोट पानी है। दूसरी सनी जी का पिछला किरदार वेख के उन्होंने फिल्मी स्टार भी ने नौजवानों के भी उत्साह है, हर वर्ग के इन्हों जिता का उत्साह है। तो मैं ये समझना भी ऐरकां ये घट्टो घट 1 लाख वोट के हिसाब के नाल जित प्राप्त करके जिला गुरदासपुर के जित का दावा कर रहे हो, लीड वड्डी लीड की गल कर रहे हो। कांग्रेस पार्टी आखिर उन्हां दी सरकार है, 3-3 मंत्री ने इस जिले गुरदासपुर के टक्कर कोई सौखी तो लग नहीं रही? नहीं मैं तुहाडी गल नाल सहमत हाँ भी पंजाब दे विच कांग्रेस की सरकार है, पर कांग्रेस की सरकार ने वोटां ते अपनी कारगुजारी तो लैनियां ने ना, जो इसकी पिछले समय के 2 साल से कारगुजारी है उस तो लोग ना खुश ने नौजवान केड़े कामों तो ना खुश ने केड़े काम ने? नहीं वो कामों की जे उन्होंने गल करिए नौजवानों जे गल करिए नौजवानों की उन्होंने वादा किया कि उन्होंने रुजगार दिता जाएगा, नशा खत्म किया जाएगा, स्मार्टफोन दिते जाएंगे, नौजवान उन्हां तो ना खुश ने। जे किसानों की गल करिए तो किसानों उन्होंने कहा कि तुहाडे करजे माफ़ कर देंगे, वो करजे भी नहीं माफ़ होए। जे मुलाजमत की गल करिए तो मुलाजमत की गल तो उन्होंने जिहड़ियां किस्तां ने ड्यू पईआं ने, तुसीं वेखदे पए हो भई सड़कां दे उत्ते कोई आंगनवाड़ी है कोई टीचर है जिहड़े समाज नूं पैदा चंगे समाज पैदा करने वास्ते कांग्रेस के जिहड़े काम ने यानी कि उन्होंने वादे है जिहड़े वो लारे साबित होए तुहाडे कहिंदे? नहीं वो तो है ही है, लारे ही लारे ने, उहदे च किहड़ा काम है जिहड़ा वो उन्होंने है। अच्छा फिर मोदी ने ऐसा किहड़ा काम किया जिहड़े मोदी के नाते वोट पई? मोदी के तुहाडे सामने सारे काम जो सारी वेखो जी जिन्ना भी जनता है जानना चाहती है, नोटबंदी मोदी ने की, GST मोदी ने लाई, लंगरां दे GST मोदी ने लाई और गल की जाए तो आ जिहड़े हुण पिछे जिहड़े बाकी होर कारवाइयां ने वह भी मोदी दियां काफ़ी मशहूर ने। सो वो अच्छे दिनों की गल करते आए, काले धन की गल हुई वह भी नहीं आया, 15 लाख से वह भी नहीं आया, तो आप किस बिहाब से लोगों को वोट लवेंगे? नहीं वेखो गल पता की है जे पिछलिया सरकार कांग्रेस की जी सेंटर से सरकार रही है वो मुकाबले तो मोदी जी अपने लोगों हरमन प्यारे ने, जो हरमन प्यारे ने वेखो वोट तो लोगों ने पानी है। जिले गुरदासपुर वोट जी कि ने पानी लोगों ने जी वोट पानी है ना वो कि मुँह पानी सनी देओल दे करके वोट पेगी BJP करके या अकाली दल? दोए फैक्टर काउंट करते हैं, दोए फैक्टर काउंट करते हैं, जिहड़े मोदी की सरकार है वो कामों भी पाएगी तो नाल सनी जी दे जिहड़े आए ने उन्होंने बेदाग ने नवे ने जी। बिल्कुल सनी देओल की जी लोकप्रियता किसी तो घट नहीं है, साढ़े ना होर भी जिहड़े इत्थे
ਵਰਕਰ ਕਹਿ ਲਈਏ ਜਾਂ ਸਨੀ ਦੇ ਪ੍ਰਸ਼ੰਸਕ ਕਹਿ ਲਈਏ ਜਾਂ ਅਸੀਂ ਕਹਿ ਦਈਏ ਤਾਂ ਇਸ ਵੇਲੇ ਜਿਨ੍ਹਾਂ ਨੇ ਦੇਸ਼ ਦਾ ਭਵਿੱਖ ਤੈਅ ਕਰਨਾ, ਜਿਨ੍ਹਾਂ ਵੋਟ ਪਾਉਣੀ ਹੈ, ਉਹ ਵੋਟਰ ਸਪੋਟਰ ਸਾਰੇ ਇੱਥੇ ਸਾਡੇ ਨਾਲ ਮੌਜੂਦ ਨੇ। ਅਸੀਂ ਹੋਰਨਾਂ ਨਾਲ ਵੀ ਗੱਲ ਕਰਦੇ ਹਾਂ ਜੀ। ਕੀ ਨਾਂ ਤੁਹਾਡਾ? ਯੁੱਧਵੀਰ ਸਿੰਘ। ਹਾਂ ਯੁੱਧਵੀਰ ਜੀ, ਤੁਸੀਂ ਕੀ ਸਮਝਦੇ ਹੋ ਇਹ ਜੋ ਗੁਰਦਾਸਪੁਰ ਜ਼ਿਲ੍ਹੇ ਦੇ ਹਾਲਾਤ ਨੇ, ਕਿਸ ਪੱਖ 'ਚ ਹਵਾ ਚੱਲੀ? ਦੇਖੋ, ਗੁਰਦਾਸਪੁਰ ਜ਼ਿਲ੍ਹੇ ਲੋਕ ਸਭਾ ਹਲਕੇ ਦੀ ਜਿਹੜੀ ਵੇਵ ਆ ਪੂਰੀ ਸੰਨੀ ਦਿਓਲ ਜੀ ਦੇ ਹੱਕ ਦੇ ਵਿੱਚ ਆ। ਬਾਕੀ ਜਾਖੜ ਸਾਹਿਬ ਨੂੰ 2 ਸਾਲ ਮੌਕਾ ਦਿੱਤਾ, ਉਹਨਾਂ ਨੂੰ MP ਇੱਥੋਂ ਚੁਣਿਆ ਗਿਆ ਸੀ, ਪਰ ਉਹਨਾਂ ਨੇ ਇੱਕ ਕੱਖ ਭੰਨ ਕੇ ਵੀ ਜਿਹੜਾ ਦੌਰਾ ਨਹੀਂ ਕੀਤਾ। ਉਹ ਤਾਂ ਬਹੁਤ ਗਿਣਤੀਆਂ ਗਿਣਾ ਰਹੇ ਨੇ, ਬੜੇ ਕੰਮਾਂ ਦੀ ਗਿਣਤੀ ਕਰਾ ਰਹੇ ਨੇ। ਕਿਹੜੀਆਂ ਗਿਣਤੀਆਂ ਗਿਣਾ ਰਹੇ ਆ? 22 ਲੱਖ ਬੇਰੁਜ਼ਗਾਰ ਨੌਜਵਾਨਾਂ ਦੀ ਫੌਜ ਪੰਜਾਬ ਦੇ ਵਿੱਚ ਅੱਜ ਖੜੀ ਹੋ ਚੁੱਕੀ ਆ, ਜਿਨ੍ਹਾਂ ਨੇ ਵਾਅਦੇ ਕੀਤੇ ਸੀ ਅਸੀਂ ਘਰ ਘਰ ਨੌਕਰੀ ਦੇਵਾਂਗੇ, ਘਰ ਘਰ ਇੱਕ ਸਰਕਾਰੀ ਨੌਕਰੀ ਦੇਵਾਂਗੇ, ਪਰ 22 ਲੱਖ ਨੌਜਵਾਨ ਜਿਹੜੇ ਬੇਰੁਜ਼ਗਾਰ ਅੱਜ ਦੀ ਤਰੀਕ ਦੇ ਵਿੱਚ। ਸਨੀ ਦਿਓਲ ਦੇ ਨਾਂ 'ਤੇ ਇਹ ਹਲਕਾ ਜਿੱਤਿਆ ਜਾਏਗਾ ਗੁਰਦਾਸਪੁਰ? ਵੇਖੋ ਜੀ, ਕੰਮ ਤਾਂ ਤੁਸੀਂ ਕਿਤੇ ਕਹਿ ਨਹੀਂ ਰਹੇ ਨਾ, ਸਨੀ ਦਿਓਲ ਕੋਲ ਕੰਮ ਦੀ ਗੱਲ ਕਰ ਰਿਹਾ, ਉਹ ਤਾਂ ਸਿਰਫ ਇੱਕ ਡਾਇਲੌਗ ਸੁਣਾਉਂਦਾ ਜਾਂ ਆਪਣੇ ਬਾਰੇ ਦੱਸਦਾ ਕਿ ਮੈਨੂੰ ਜਿਤਾਓ, ਉਹਦੀ ਸ਼ਰਤ ਹੈ ਪਹਿਲੀ ਕਿ ਮੈਨੂੰ ਜਿਤਾਓ, ਜਿਤਾਉਣ ਤੋਂ ਬਾਅਦ ਮੈਂ ਸੋਚਾਂਗਾ, ਵਿਚਾਰਾਂਗਾ, ਫਿਰ ਮੈਂ ਮੋਦੀ ਕੋਲ ਲੈ ਕੇ ਜਾਵਾਂਗਾ। ਉਹ ਤਾਂ ਇਸ ਤੁਹਾਨੂੰ ਲੱਗਦਾ ਵੀ ਇਸ ਤਰੀਕੇ ਇੱਕ ਨਵੇਂ ਤਜ਼ਰਬਾ ਕਰਨਾ ਹੋਵੇ ਜਿਹਨੇ ਜ਼ਿਲ੍ਹੇ ਗੁਰਦਾਸਪੁਰ ਦੀ, ਉਹਨੂੰ ਅਸੀਂ ਕਮਾਂਡ ਦੇ ਸਕਦੇ ਹਾਂ ਜ਼ਿਲ੍ਹੇ ਗੁਰਦਾਸਪੁਰ? ਵੇਖੋ ਜੀ, ਜੇ ਉਹਨਾਂ ਦਾ ਫਿਲਮੀ ਕੈਰੀਅਰ ਦੀ ਗੱਲ ਕਰੀਏ ਤਾਂ ਬਹੁਤ ਹੀ ਸਫਲਤਾਪੂਰਵਕ ਉਹਨਾਂ ਦਾ ਕੈਰੀਅਰ ਰਿਹਾ, ਬਹੁਤ ਹੀ ਨੌਜਵਾਨਾਂ ਨੂੰ ਸੇਧ ਦੇਣ ਵਾਲੀਆਂ ਅਤੇ ਕਰਪਸ਼ਨ ਦੇ ਖਿਲਾਫ਼ ਅਤੇ ਡਿਵੈਲਪਮੈਂਟ ਦੇ ਲਈ ਜਾਨੀਆਂ ਮਾਨੀਆਂ ਫਿਲਮਾਂ ਉਹਨਾਂ ਨੇ ਕੀਤੀਆਂ, ਬਹੁਤ ਸਫਲਤਾ। ਮਾਲਟੂ ਜੀ, ਬਿਲਕੁਲ, ਉਹ ਉਹਨਾਂ ਦੇ ਕੋਲ ਇੱਕ ਸਕ੍ਰਿਪਟ ਲਿਖੀ ਆਉਂਦੀ ਹੈ, ਫਿਲਮ ਕਿੱਦਾਂ ਬਣਦੀ, ਤੁਸੀਂ ਵੀ ਕਲਾਕਾਰ ਹੋ, ਤੁਹਾਨੂੰ ਵੀ ਪਤਾ, ਉਹਦੇ ਉਹ ਪੈਸੇ ਲੈਂਦੇ ਨੇ ਉਹਨਾਂ ਕੋਲ, ਚਾਹੇ ਜਿਹੜਾ ਕਿਰਦਾਰ ਮਰਜ਼ੀ ਕਰਾ ਲਓ, ਬਦਮਾਸ਼ ਦਾ ਕਰਾਉਣਾ, ਸਾਧ ਦਾ ਕਰਾਉਣਾ, ਸਾਧੂ ਦਾ ਕਰਾਉਣਾ, ਐਕਟਰ ਦਾ ਕਰਾਉਣਾ, ਜੋ ਮਰਜ਼ੀ ਕਰਾ ਲਓ। ਵੇਖੋ, ਮੈਂ ਤਾਂ ਚਾਹੁੰਦਾ ਵੀ ਉਹਨਾਂ ਨੂੰ ਇੱਕ ਵਾਰੀ ਮੌਕਾ ਮਿਲੇ ਅਤੇ ਉਹ ਡੈਫੀਨੇਟਲੀ 100% ਕਾਂਗਰਸ ਦੀ ਕਿਹੜੀ ਕਮਜ਼ੋਰੀ ਹੈ ਜਿਹੜੀ ਕਾਂਗਰਸ ਨੂੰ ਨੁਕਸਾਨ ਕਰੇ? ਵੇਖੋ, ਸਭ ਤੋਂ ਵੱਡੀ ਕਮਜ਼ੋਰੀ ਆ ਬਾਰਡਰ ਏਰੀਏ ਦੀ ਬੈਲਟ ਆ ਇਹ, ਇੱਥੋਂ ਦੇ ਨੌਜਵਾਨਾਂ ਲਈ ਕਾਂਗਰਸ ਨੇ ਨਹੀਂ ਕਦੀ ਸੋਚਿਆ, ਕਿਸਾਨ ਇੱਥੋਂ ਦਾ ਨਿੱਤ ਖੁਦਕੁਸ਼ੀਆਂ ਦੇ ਰਾਹ ਬੜਿਆ। ਜਦੋਂ ਦੀ ਕਾਂਗਰਸ ਸਰਕਾਰ ਪੰਜਾਬ ਦੇ ਵਿੱਚ ਆਈ ਆ, 900 ਤੋਂ ਵੱਧ ਕਿਸਾਨ ਖੁਦਕੁਸ਼ੀਆਂ ਹੋ ਚੁੱਕੀਆਂ। ਪਰ ਵੇਖੋ, ਜਿਹੜੇ ਲੋਕ ਕਾਂਗਰਸੀ ਕਹਿੰਦੇ ਸੀ ਵੀ ਗੁਰਦਾਸਪੁਰ ਲੋਕ ਸਭਾ ਹਲਕੇ ਨੂੰ ਅਕਾਲੀ ਦਲ ਭਾਜਪਾ ਨੂੰ ਕੋਈ ਕੈਂਡੀਡੇਟ ਨਹੀਂ ਮਿਲ ਰਿਹਾ, ਪਰ ਅੱਜ ਮੈਨੂੰ ਉਹਨਾਂ ਦੇ ਬਹੁਤ ਹੀ ਹਾਸਾ ਹੁੰਦਾ ਵੀ ਅੱਜ ਉਹਨਾਂ ਨੂੰ ਹੱਥਾਂ ਪੈਰਾਂ ਦੀਆਂ ਪੈ ਗਈਆਂ ਵਾ। ਕਦੀ ਉਹ ਆਪਣੇ ਮੁੱਖ ਮੰਤਰੀ ਸਾਹਿਬ ਨੂੰ ਰੈਲੀ ਲਈ ਸੱਦਦੇ ਆ ਇੱਥੇ, ਕਦੀ ਆਪਣੀ ਜਨਰਲ ਸਕੱਤਰ ਪ੍ਰਿਅੰਕਾ ਗਾਂਧੀ ਜੀ ਨੂੰ ਸੱਦ ਰਹੇ ਆ। ਤੁਸੀਂ ਵੀ ਤੇ ਅਮਿਤ ਸ਼ਾਹ ਨੂੰ ਬੁਲਾਇਆ ਤਾਂ ਇੱਥੇ ਸਮ੍ਰਿਤੀ ਇਰਾਨੀ ਵੀ ਆ ਰਹੀ, ਬੜੇ ਤੁਹਾਡੇ ਵੀ ਤਾਂ ਵੱਡੇ ਵੱਡੇ ਦਿੱਗਜ਼ ਕਲਾ ਲੀਡਰ ਆ ਰਹੇ ਨੇ BJP ਦੇ, ਉਸ ਤੋਂ ਇਲਾਵਾ ਕਲਾਕਾਰਾਂ ਦੀਆਂ ਵੇਖੋ ਨਾ ਲਾਈਨਾਂ ਲੱਗੀਆਂ ਨੇ। ਮੈਂ ਤੁਹਾਡੀ ਗੱਲ ਦਾ ਜਵਾਬ ਦੇਣਾ ਚਾਹੁੰਦਾ ਵੀ ਅੱਜ ਤੋਂ 20-25 ਦਿਨ ਪਹਿਲਾਂ ਕੋਈ ਕਾਂਗਰਸ ਦੇ ਵਿੱਚ ਇਹੋ ਜਿਹੀ ਹਿਲਜੁਲ ਨਹੀਂ ਸੀ ਜਿਹੜੀ ਆ 3-4 ਦਿਨਾਂ ਦੇ ਵਿੱਚ। ਬਿਲਕੁਲ ਬਿਲਕੁਲ, ਸੰਨੀ ਦਿਓਲ ਨਾਲ ਹਿਲਜੁਲ ਪੈਦਾ ਹੋ ਚੁੱਕੀ ਹੈ। ਕੀ ਕਹਿਣਾ ਚਾਹੁੰਦੇ ਤੁਸੀਂ? ਮੈਂ ਜੀ ਨਿਰਮਲ ਸਿੰਘ ਮਾਲਾ, ਜ਼ਿਲ੍ਹਾ ਵਾਈਸ ਪ੍ਰਧਾਨ ਸ਼੍ਰੋਮਣੀ ਅਕਾਲੀ ਐਸੀ ਵਿੰਗ। ਮੈਂ ਇਹ ਗੱਲ ਜ਼ਰੂਰ ਕਹਿਣੀ ਚਾਹੁੰਦਾ ਵੀ ਜੋ ਬਾਦਲ ਨੇ ਦਲਿਤਾਂ ਭਰਾਵਾਂ ਦੀ ਬਾਂਹ ਫੜੀ ਹੈ, ਇਹ ਕੋਈ ਨਹੀਂ ਫੜ ਸਕਦਾ। 60 ਸਾਲ ਇਹਨਾਂ ਅੱਗੇ ਵੀ ਝੂਠ ਮਾਰਿਆ। ਭਾਅ ਜੀ, ਮੈਂ ਤੁਸੀਂ ਜਿਹੜੀ ਗੱਲ ਹੈ ਨਾ, ਆਪਾਂ ਕਰੀਏ ਲੋਕ ਸਭਾ ਇਲੈਕਸ਼ਨਾਂ ਦੀ ਉੱਤੇ ਗੱਲ ਕਰੀਏ, ਹੈ ਨਹੀਂ? ਅਸੀਂ ਜਿਹੜਾ ਹੁਣ ਇਹ ਗੁਣਗਾਨ ਗਾਉਣ ਡੈ ਪਏ ਹਾਂ ਨਾ ਜੀ, ਇਹ ਤਾਂ ਕੋਈ ਫਾਇਦਾ ਹੀ ਨਹੀਂ ਹੈ। ਇਹ ਤਾਂ ਇਲੈਕਸ਼ਨਾਂ ਦੀ ਗੱਲ ਹੈ। ਗੁਰਦਾਸਪੁਰ ਦੇ ਵਿੱਚ ਕਿਹੜੇ ਮੁੱਦੇ ਨੇ ਜੀ ਜਿਨ੍ਹਾਂ ਦੇ ਇਲੈਕਸ਼ਨ ਹੋਣੇ? ਇੱਕੋ ਮੁੱਦਾ ਜੀ, ਵੇਖੋ ਸਾਡੇ ਕੈਪਟਨ ਸਾਹਿਬ ਨੇ ਗੁਟਕਾ ਫੜ ਕੇ ਸਹੁੰ ਖਾਧੀ, 60 ਸਾਲ ਵੀ ਝੂਠ ਮਾਰਿਆ ਅਤੇ ਹੁਣ ਵੀ ਝੂਠ ਰਹੇ ਮਾਰਨਾ। ਅੱਛਾ, ਉਹਨਾਂ ਨੇ ਸਹੁੰ ਖਾਧੀ ਹੈ ਨਾ, ਅਤੇ ਜਿੰਨਾ ਜਿਹੜੀ ਬੇਅਦਬੀ ਵਾਲਾ ਮਾਮਲਾ ਹੈ ਸਾਰਾ, ਉਹ ਸਹੁੰ ਤੋਂ ਛੁੱਟ ਹੈ? ਵੇਖੋ, 84 ਵਿੱਚ ਜਿਹੜਾ ਮਤਲਬ ਟੈਂਕ ਚੜ੍ਹਾ ਤੇ ਸਾਡੇ ਮਹਾਰਾਜ ਜੀ ਦੇ ਉੱਥੇ ਦਰਬਾਰ ਸਾਹਿਬ, ਉਹ ਤਾਂ ਕੋਈ ਪਤਾ ਲੱਗਣ, ਉਹ ਆਪ ਹੁਣ ਰਾਹੁਲ ਗਾਂਧੀ ਜੀ ਦੱਸਣ ਡੇ ਆ, ਆਪ ਮੰਨ ਗਿਆ। ਵੇਖੋ ਕੱਲ੍ਹ ਪਰਸੋਂ ਦੀ ਸੁਣੋ, ਉਹ ਆਪ ਮੰਨ ਗਿਆ ਜੀ, ਇਹਨਾਂ ਨੂੰ ਗਲਤੀ ਮੰਨਣੀ ਚਾਹੀਦੀ ਆ, ਕਿਉਂ ਗਲਤ ਕੰਮ ਕੀਤਾ? ਹਾਂ ਬਿਲਕੁਲ, ਗਲਤੀ ਮੰਨਣੀ ਚਾਹੀਦੀ ਹੈ ਜਿਹਦੀ ਵੀ ਗਲਤੀ ਹੋਵੇ। ਬਿਲਕੁਲ, 84 ਦਾ ਤੁਸੀਂ ਗੱਲ ਕਰ ਰਹੇ ਸੀਗੇ, ਸਾਡੇ ਨਾਲ ਹੋਰ ਵੀ ਵੀਰ ਹੈਗੇ ਨੇ ਅੱਜ। ਕੀ ਨਾਂ ਤੁਹਾਡਾ? ਅਜੇਪਾਲ ਜੀ, ਮੇਰਾ ਨਾਮ ਅਜੇਪਾਲ ਜੀ। ਜ਼ਿਲ੍ਹੇ ਗੁਰਦਾਸਪੁਰ ਦੀ ਹਵਾ ਦੀ ਗੱਲ ਕਰਾਂ ਜਾਂ ਜ਼ਿਲ੍ਹੇ ਗੁਰਦਾਸਪੁਰ ਦੀ ਜਿਹੜੀ ਰਾਜਨੀਤੀ ਗਰਮੀ ਆ ਉਹਦੀ ਗੱਲ ਕਰੀਏ, ਤਾਂ ਇਸ ਵੇਲੇ ਅਖਾੜਾ ਪੱਕ ਚੁੱਕਾ, ਚੰਦ ਕੁ ਘੰਟੇ ਬਾਕੀ ਨੇ, ਉਹਦੇ ਬਾਅਦ ਨਾਲ ਹੀ ਪ੍ਰਚਾਰ ਰੁਕ ਜਾਣਾ, ਸਮਾਪਤ ਹੋ ਜਾਣਾ, ਔਰ ਉਹਦੇ ਬਾਅਦ ਨਾਲ ਹੀ ਵੋਟਾਂ ਦਾ ਕੰਮ ਸ਼ੁਰੂ ਹੋ ਜਾਣਾ, 23 ਤਰੀਕ ਨੂੰ ਰਿਜ਼ਲਟ ਆ ਜਾਣਾ। ਆਹ ਹੁਣ ਜਿਹੜਾ ਥੋੜ੍ਹੇ ਜਿਹੇ ਪਲ ਮਿਲੇ ਨੇ ਤੁਹਾਨੂੰ, ਇਹਨਾਂ ਦੇ ਵਿੱਚ ਵੇਵ ਕਿੱਧਰ ਨੂੰ ਜਾ ਰਹੀ ਹੈ, ਇਸ ਵੇਲੇ ਹਵਾ ਕਿੱਧਰ ਨੂੰ ਜਾ ਰਹੀ? ਵੇਖੋ ਜੀ, ਇਸ ਵਕਤ ਵੇਵ ਜਿਹੜੀ ਆ ਨਾ, ਆਲ ਓਵਰ ਹਿੰਦੁਸਤਾਨ ਦੇ ਵਿੱਚ ਮੋਦੀ ਜੀ ਦੇ ਨਾਲ ਚੱਲ ਰਹੀ ਹੈ। ਅਤੇ ਸਾਡੀ ਸੀਟ ਦੀ ਗੱਲ ਕਰੀਏ, ਸੰਨੀ ਦਿਓਲ ਜੀ ਆਏ ਨੇ, ਬੜੇ ਨਾਮਵਰ ਨੇ, ਉਹਨਾਂ ਦਾ ਬੜਾ ਨਾਂ ਆ, ਕਿਸੇ ਪਹਿਚਾਣ ਦੇ ਮੁਹਤਾਜ ਨਹੀਂ ਗਏ, ਅਤੇ ਉਹ ਵਧੀਆ ਇੱਕ ਜੇ ਕੈਂਡੀਡੇਟ ਸਾਨੂੰ ਮਿਲੇ ਨੇ, ਉਹਨਾਂ ਦੇ ਮਾਤਾ ਜੀ ਵੀ ਸੇਵਾ ਕਰਦੇ ਨੇ, ਅਤੇ ਬਹੁਤ ਇਸ ਕਰਕੇ ਜਿਹੜੀ ਵੇਵ ਹੈ ਇਸ ਵਕਤ ਬਿਲਕੁਲ ਸੰਨੀ ਦਿਓਲ ਜੀ ਦੇ। ਜੈਪਾਲ ਜੀ, ਮੈਂ ਜੈਸਿੰਘ ਜੀ, ਮੈਂ ਇੱਕ ਗੱਲ ਕਰਨੀ ਚਾਹੂੰਗਾ ਕਿ ਨਾ ਤਾਂ ਧਾਰਮਿਕ ਖੇਤਰ ਦੇ ਵਿੱਚ, ਸਮਾਜਿਕ ਖੇਤਰ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਉਹਨਾਂ ਕੋਈ ਯੋਗਦਾਨ ਨਹੀਂ ਹੈ, ਕਿ ਯਾਨੀ ਕਿ ਕੋਈ ਉਪਲਬਧੀ ਨਹੀਂ ਗਿਣਾ ਸਕਦੇ ਸੰਨੀ ਦਿਓਲ ਆਪਣੀ, ਸਵਾਏ ਫਿਲਮਾਂ ਤੋਂ। ਇਹ ਵੇਖੋ, ਗੱਲ ਇਹ ਹੈ ਜੀ, ਜਦੋਂ ਬੱਚਾ ਸਕੂਲ ਜਾਂਦਾ
ਉਹ ਕੋਈ ਵੀ ਬੱਚਾ ਇਹ ਤਾਂ ਹੈ ਨਹੀਂ ਹੈ ਜੀ ਜੋ ਪਿੱਛੋਂ ਜਨਮ ਤੋਂ ਪੜ੍ਹਿਆ ਲਿਖਿਆ ਆਉਂਦਾ। ਇਹ ਅਤੇ ਵਿਰੋਧੀ ਕਹਿ ਰਹੇ ਆ ਵੀ ਇਹ ਜਿਹੜੇ ਸਕੂਲ ਹੈ ਗੁਰਦਾਸਪੁਰ ਹੀ ਕਿਉਂ ਖੁੱਲ੍ਹਿਆ, ਇੱਥੇ ਤਜ਼ਰਬਾ ਕਿਉਂ ਕਰੋਗੇ? ਨਹੀਂ ਇਹ ਤਜਰਬਾ ਨਹੀਂ, ਵੇਖੋ ਹਿੰਦੁਸਤਾਨ ਦਾ ਜਿਹੜਾ ਕੋਈ ਵੀ ਨਾਗਰਿਕ ਆ ਹਿੰਦੁਸਤਾਨ ਦੀ ਕਿਸੇ ਵੀ ਸੀਟ ਤੋਂ, ਇਹ ਡੈਮੋਕ੍ਰੇਸੀ ਵਰਲਡ ਦੀ ਸਭ ਤੋਂ ਵੱਡੀ ਹੈ ਜੀ, ਸੈਕੂਲਰ ਸਾਡੀ ਕੰਟਰੀ ਆ। ਇਹ ਜਿਹੜੀ ਸੰਨੀ ਦਿਓਲ ਨੂੰ ਕਿਹੜੀ ਚੀਜ਼ ਜਿਤਾਏਗੀ? ਸੰਨੀ ਦਿਓਲ ਨੂੰ ਵੇਖੋ ਜੀ, ਇੱਕ ਤਾਂ ਮੋਦੀ ਜੀ ਦਾ ਵੇਵ ਜਿਹੜੀ ਉਹ ਜਿਤਾਏਗੀ, ਦੂਸਰਾ ਜਿਹੜੀ ਕਾਂਗਰਸ ਦੀ ਪੰਜਾਬ ਦੇ ਵਿੱਚ ਨਾਕਾਮੀ ਆ ਕਿਸੇ ਵੀ ਕੰਮ ਨੂੰ ਲੈ ਕੇ, ਦੋ ਸਾਲਾਂ 'ਚ ਇੰਨੀ ਕੁ ਬੇਰ ਹੋ ਗਈ ਆ ਨਾ ਜੀ, ਅਤੇ ਉਹ ਬੇਮੁੱਖ ਹੋ ਗਏ ਨੇ ਲੋਕ ਇਸ ਪਾਰਟੀ ਤੋਂ, ਉਹ ਆਪਣੇ ਆਪ ਹੀ ਉਹਨਾਂ ਨੂੰ ਜਿਤਾਏ। ਗੁਰਦਾਸਪੁਰ ਜ਼ਿਲ੍ਹੇ 'ਚ 3 ਮੰਤਰੀ ਨੇ, MLA ਵੀ ਹੈਗੇ ਨੇ, ਠੀਕ ਹੈ, ਟੋਟਲ 7 MLA ਨੇ, ਇਹਨਾਂ 7 MLA 3 ਮੰਤਰੀ ਨੇ ਇਹਦੇ 'ਚ, ਅਤੇ ਇਹਦੇ ਬਾਵਜੂਦ ਵੀ ਤੁਹਾਡੇ ਹੌਸਲੇ ਬੁਲੰਦ ਕਿਉਂ ਨੇ, ਕੀ ਲੱਗਦਾ? ਵੇਖੋ ਜੀ, ਗੱਲ ਇਹ ਨਹੀਂ ਕਿ ਮੰਤਰੀ ਹੈਗੇ ਨੇ, ਪਰ ਉਹਨਾਂ ਦੀ ਕਾਰਜਕਾਰੀ ਵੇਖੋ। ਇੱਕ ਤੁਸੀਂ ਉਹ ਕਹਿੰਦੇ ਹੁੰਦੇ ਕਾਗਜ਼ੀ ਸ਼ੇਰ ਬਣਾ ਕੇ ਰੱਖ ਲਓ, ਉਹਨੇ ਕੀ ਕਰਨਾ ਜੀ? ਕੰਮ ਕੀਤੇ ਹੋਣ ਜਿਹੜੇ ਲੋਕਾਂ ਨੂੰ ਦੇਖਣ, ਇਹ ਦੱਸਣੇ ਨਹੀਂ ਪੈਂਦੇ ਲੋਕਾਂ ਨੂੰ, ਆਪਣੇ ਆਪ ਦਿਸਣੇ ਚਾਹੀਦੇ। ਸਰਕਾਰ ਲੋਕ ਇੱਕ ਨੁਮਾਇੰਦਾ ਚੁਣਦੇ ਨੇ, ਉਹ ਆਪਣੇ ਸੰਨੀ ਦਿਓਲ ਦੇ ਕੋਲ ਕੋਈ ਤਜ਼ਰਬਾ ਨਹੀਂ ਹੈ ਕਿ ਉਹਨੇ ਮੁੱਦੇ ਉਹ ਚੁੱਕਣੇ ਕਿੱਦਾਂ ਨੇ ਔਰ ਸੰਸਦ 'ਚ ਬੋਲਣਾ ਕਿਵੇਂ ਹੈ, ਇੱਕ ਬਹੁਤ ਵੱਡੀ ਜ਼ਿੰਮੇਵਾਰੀ ਜਿਹੜੀ ਹੈ ਸੰਨੀ ਦਿਓਲ ਦੇ ਜਾ ਰਹੀ ਸੰਨੀ ਦਿਓਲ ਦੇ ਕੋਲ। ਅੱਛਾ, ਉਹਦੇ ਬਾਅਦ ਉਹ ਰਿਮੋਟ ਕਿਹਦੇ ਹੱਥ 'ਚ ਹੋਏਗਾ, ਕਿਹਦੀ ਸਕ੍ਰਿਪਟ ਉਹ ਬੋਲੇਗਾ ਔਰ ਕਿਹੜਾ ਉਹਨੂੰ ਸਮਝਾਏਗਾ? ਜਿਵੇਂ ਹੁਣੇ ਸੰਨੀ ਦਿਓਲ ਨੇ ਕਿਹਾ ਕਿ ਉਹਨਾਂ ਦੇ ਨਰਿੰਦਰ ਮੋਦੀ ਨੇ ਕਿਹਾ ਤਾਂ ਉਹਨਾਂ ਨੇ ਇਹ ਇਲੈਕਸ਼ਨ ਦੇ ਵਿੱਚ ਆਏ, ਜਦਕਿ ਉਹਨਾਂ ਨੂੰ ਪਤਾ ਕੋਈ ਨਹੀਂ ਸੀ। ਉਹਨਾਂ ਦੇ ਡੈਡੀ ਵੀ ਕਹਿ ਰਹੇ ਕਿ ਸੰਨੀ ਦਿਓਲ ਭੋਲਾ ਭਾਲਾ ਵਿਚਾਰਾ ਹੈਗਾ, ਇਹਦਾ ਮਤਲਬ ਹੈ ਕਿ BJP ਨੇ ਮੋਦੀ ਨੇ ਫਸਾ ਲਿਆ ਉਹਨਾਂ ਨੂੰ? ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਗੀ, ਉਹਨਾਂ ਨੂੰ ਉਹਨਾਂ ਨੇ ਚੁਣਿਆ ਹੈ, ਫਸਾਇਆ ਤੁਸੀਂ ਨਹੀਂ ਕਹਿ ਸਕਦੇ, ਉਹਨਾਂ ਨੂੰ ਚੁਣਿਆ ਹੈ। ਬਾਕੀ ਨਹੀਂ ਕਹਿ ਰਹੇ, ਕਾਂਗਰਸ ਕਾਰ ਹੀ ਫਸਾ ਲਿਆ ਭੋਲਾ ਬੰਦਾ। ਕਾਂਗਰਸ ਤਾਂ ਕੁਛ ਵੀ ਕਹਿ ਸਕਦੀ ਹੈ ਜੀ, ਉਹਦੀ ਕਿਹੜੀ ਗੱਲ ਆ? ਉਹ ਤਾਂ ਉਹਨਾਂ ਦਾ ਕੱਲ੍ਹ ਜੇ ਉਹ ਇੱਕ ਬਿਆਨ ਦੇ ਰਿਹਾ ਆਂਦਾ 84 ਲੰਘ ਗਿਆ, ਫਿਰ ਕਿਹੜੀ ਗੱਲ ਆ? ਮੁੜ ਕੇ ਮਾਫੀਆਂ ਮੰਗਦੇ ਫਿਰਦੇ, ਉਹਨਾਂ ਦੀ ਕਹਿਣ ਦੀ ਕਿਹੜੀ ਗੱਲ ਹੈ? ਇਹ ਤਾਂ ਵੇਖੋ ਨਾ ਜੀ, ਬਾਪੂ ਜੀ ਵੀ ਕਹਿ ਰਹੇ ਆਪਣੇ ਬਾਦਲ ਸਾਹਿਬ ਵੀ ਕਿ ਕਾਂਡਾਂ ਦੀ ਕਿਹੜੀ ਗੱਲ ਆ, ਕਹਿੰਦੇ ਇਹੋ ਜਿਹੇ ਕਾਂਡ ਹੁੰਦੇ ਰਹਿੰਦੇ ਨੇ। ਨਹੀਂ, ਉਹਨਾਂ ਨੇ ਇਹੋ ਜਿਹੀ ਕੋਈ ਗੱਲ ਨਹੀਂ ਕਹੀ, ਨਾ ਇਹੋ ਜਿਹੀ ਮੀਡੀਆ ਮੈਂ ਔਨ ਰਿਕਾਰਡ। ਨਹੀਂ ਵੇਖੋ ਜੀ, ਮੀਡੀਆ ਤੋਂ ਛੋਟੀ ਮੋਟੀਆਂ ਗੱਲਾਂ ਜਿਹੜੀਆਂ ਐਵੇਂ ਨਾ ਗੱਲ ਕਈ ਵਾਰੀ ਹੁੰਦਾ, ਤੁਸੀਂ ਵੀ ਤੁਸੀਂ ਮੀਡੀਆ ਜੋ ਤੁਸੀਂ ਵੇਖੋ ਬਾਈਟ ਜਿਹੜੀ ਹੈ ਨਾ, ਕਈ ਵਾਰੀ ਆਪਾਂ ਉਨੀ ਕੁ ਚੀਜ਼ ਵਿਖਾ ਦਿੰਦੇ, ਉਹਦਾ ਅੱਗੇ ਪੂਰਾ ਉਹਦਾ ਵਿਖਾਉਂਦੇ ਨਹੀਂ ਵੀ ਉਹਨੇ ਗੱਲ ਕੀ ਕਹੀ ਆ, ਸਮਝਾਉਣ। ਸੁਖਬੀਰ ਬਾਦਲ ਸਾਹਿਬ ਨੇ ਤਾਂ ਇੱਥੋਂ ਤੱਕ ਕਹਿਤਾ ਵੀ ਜਿਨ੍ਹਾਂ ਨੇ ਕਾਂਡ ਕਰਵਾਏ ਨੇ, ਜਿਨ੍ਹਾਂ ਨੇ ਕੀਤੇ ਨੇ, ਉਹਨਾਂ ਦਾ ਰਹਿ ਕੱਖ ਨਾ। ਇੰਨੀ ਗੱਲ ਕੋਈ ਕਹਿ ਸਕਦਾ ਬੰਦਾ? ਜੀ ਬਿਲਕੁਲ, ਕਿਆ ਬਾਤ ਹੈ ਬੜੀ। ਇੱਕ ਇੱਕ ਚੀਜ਼ ਦਾ ਮੈਨੂੰ ਸਵਾਲ ਦਾ ਜਵਾਬ ਦਿਓ, 2015 ਦੇ ਵਿੱਚ ਇਹ ਵਾਕਿਆ ਵਾਪਰਦਾ, ਦੋ ਜਵਾਨ ਜਿਹੜੇ ਨੇ ਉਹ ਵੀ ਸ਼ਹੀਦ ਹੁੰਦੇ ਨੇ, ਉਸ ਦੇ ਬਾਅਦ ਬੜੀ ਲੰਬੀ ਲੜਾਈ ਲੜਦੀ ਹੈ, ਔਰ ਅੱਜ ਇਸ ਗੱਲ ਨੂੰ ਸੁਖਬੀਰ ਬਾਦਲ ਨੂੰ ਕਿਉਂ ਕਹਿਣਾ ਪਿਆ? ਅੱਜ ਸੁਖਬੀਰ ਬਾਦਲ ਨੂੰ ਇਸ ਕਰਕੇ ਕਹਿਣਾ ਪਿਆ ਵੀ ਜਿਹੜੇ ਵਿਰੋਧੀ ਨੇ ਉਹ ਜਾਣ ਬੁੱਝ ਕੇ ਉਹਨਾਂ ਦੇ ਸਿਰ ਮੜੀ ਜਾਣ ਡੇ ਨੇ। ਕੋਈ ਇਨਸਾਨ ਤੁਸੀਂ ਮੈਨੂੰ ਦੱਸ ਦਿਓ ਵੀ ਆਪਣੇ ਘਰ ਦੇ ਇਹਦਾ ਇਹਦਾ ਕਹਿਣ ਨਾਲ ਵੋਟ ਬੈਂਕ ਹੋ ਜਾਏਗਾ ਮਜ਼ਬੂਤ? ਉਹਨਾਂ ਨੇ ਵੋਟ ਬੈਂਕ ਵਾਸਤੇ ਨਹੀਂ ਗਈ, ਉਹਨਾਂ ਨੇ ਲੋਕਾਂ ਨੂੰ ਆਪਣੀ ਸੱਚਾਈ ਦੱਸਣ ਵਾਸਤੇ। ਰਾਹੁਲ ਗਾਂਧੀ ਆਏ ਨੇ, ਪ੍ਰਿੰਕਾ ਗਾਂਧੀ ਆਈ ਹੈ, ਪ੍ਰਿੰਕਾ ਗਾਂਧੀ ਦੇ ਕਹਿਣ ਆਉਣ ਦੇ ਨਾਲ ਕਹਿੰਦੇ ਵੇਵ ਬਦਲ ਗਈ ਗੁਰਦਾਸਪੁਰ ਦੇ ਵਿੱਚ, ਹੜ ਜਿਹਾ ਆ ਗਿਆ ਔਰ ਇਹਨਾਂ ਨੂੰ ਜਿਹੜੇ BJP ਅਕਾਲੀ ਦਲ ਹੱਥਾਂ ਪੈਰਾਂ ਦੀ ਪੈ ਗਈ। ਕਾਹਦੀ ਵੇਵ ਬਦਲ ਗਿਆ? ਉਹ ਛੋਟੀ ਇੰਦਰਾ ਗਾਂਧੀ ਆਈ ਹੈ, ਦੁਬਾਰਾ ਉਹੀ ਕੰਮ ਕਰੂਗੀ? ਵੇ ਕਦਾ ਬਦਲਣਾ? ਜੋ 84 ਇੰਦਰਾ ਗਾਂਧੀ ਨੇ ਕੀਤਾ ਉਹੀ ਇਹ ਕਰੂਗੀ? ਵੇ ਕਦਾ ਬਦਲਣਾ? ਮੈਂ ਇੱਕ ਆਰਮੀ ਆਰਮੀ ਪ੍ਰਧਾਨ ਹਾਂ ਹਲਕੇ ਬਟਾਲੇ ਤੋਂ, ਸਾਡੀ ਸਾਰੀ ਆਰਮੀ ਜਿਹੜੀ ਮੋਦੀ ਸਾਹਿਬ ਦੇ ਨਾਲ ਖਲੋਤੀ ਹੈ, ਸਾਰੀ ਆਰਮੀ 25 ਵੋਟ ਪਾਊਗੀ। ਇਸੇ ਕਰਕੇ ਮੋਦੀ ਕਹਿੰਦਾ ਕਿ ਉਹਦੀ ਆਰਮੀ ਇੰਡੀਆ ਆਰਮੀ ਨਹੀਂ, ਅਸੀਂ ਉਹਦੀ ਆਰਮੀ ਨਹੀਂ ਗੀ, ਸਾਡੇ ਉਹਨੇ ਕੰਮ ਬਹੁਤ ਕੀਤੇ ਨੇ। 70 ਸਾਲ ਦੇ ਵਿੱਚ ਪੈਨਸ਼ਨ ਜਿਹੜੀ ਅਸੀਂ ਮੈਂ 17,000 ਰੁਪਇਆ ਲੈਣਾ, ਅੱਜ 28,000 ਰੁਪਇਆ ਲੈਣਾ। ਫਿਰ ਕੀ ਕਾਰਨ ਹੈ ਜਿਹੜੇ ਗੁਜਰਾਤ ਦੇ ਵਿੱਚ ਕਿਸਾਨ ਸੀਗੇ ਉਹਨਾਂ ਨੂੰ ਗੁਰਦਾਸਪੁਰ ਆਣ ਕੇ ਮੀਟਿੰਗ ਕਰਨੀ ਪੈ ਗਈ, ਆਪਣੇ ਦੁੱਖੜੇ ਰੋਣੇ ਪੈ ਗਏ ਉਹਨਾਂ ਦੇ ਉੱਤੇ, ਜਿਹੜਾ ਉਹਦੇ ਹੱਕਾਂ 'ਤੇ ਉਹਨਾਂ ਦੀਆਂ ਜ਼ਮੀਨਾਂ 'ਤੇ ਮੋਦੀ ਨੇ ਕਬਜ਼ਾ ਕੀਤਾ? ਤੁਸੀਂ ਇਹਦਾ ਮਤਲਬ ਉਹ ਜਿਹੜੇ ਉਹ ਤੁਹਾਡਾ ਹਿਸਾਬ ਕਿਤਾਬ ਹੋਰ ਹੈ, ਉਹਨਾਂ ਦਾ ਹੋਰ ਵਿਚਾਰੇ ਸਿੱਖ ਨਹੀਂ ਸੀ, ਉਹ ਕਿਸਾਨ ਮਿਹਨਤੀ ਨਹੀਂ ਸੀ, ਪੰਜਾਬ ਦੇ ਨਹੀਂ ਸੀ? ਇਹ ਸਿੱਖ ਤਾਂ ਸਾਰੇ ਸਿੱਖ ਹੀ ਨੇ, ਜਿੰਨੇ ਕਾਂਗਰਸ ਦੇ ਮਤਲਬ ਖਰੀਦੇ ਨੇ ਸਾਡੇ ਦਾਦੂ ਵਾਲੇ ਸਾਹਿਬ ਦੇ ਕਾਂਗਰਸ ਦੇ ਹੀ ਨੇ, ਸ਼੍ਰੋਮਣੀ ਅਕਾਲੀ ਦਲ ਅਲਾਇੰਸ ਦੇ ਖਿਲਾਫ ਪ੍ਰਚਾਰ ਕਰੇ, ਇਸ ਤੋਂ ਵੱਧ ਕੁਝ ਨਹੀਂ ਹੈ ਉਹ, ਠੀਕ ਆ ਜੀ। ਦੂਸਰੀ ਗੱਲ, ਅਸੀਂ 100 ਕਰੋੜ ਤੋਂ ਉੱਤੇ ਸਾਡਾ ਰੈਵਨਿਊ ਗਿਆ ਸੀ ਰੇਤ ਦਾ, ਪਰ ਅੱਜ 80 ਕਰੋੜ ਦੇ ਆਣ ਕੇ ਉੱਤੇ ਲਟਕ ਕੇ ਰਹਿ ਗਿਆ। ਕੋਈ ਇਹਨਾਂ ਦਾ ਰੇਤ ਦੀ ਨੀਤੀ ਨਹੀਂ ਆ। ਜਿਹੜੇ ਯੂਥ ਨੀਤੀ ਦੀ ਗੱਲ ਕਰਦੇ ਸੀ ਨਵਜੋਤ ਸਿੰਘ ਸਿੱਧੂ ਸਾਹਿਬ, ਜਦੋਂ ਵਿਧਾਨ ਸਭਾ ਦੀਆਂ ਚੋਣਾਂ ਸੀ, 3 ਸਾਲ ਹੋ ਗਏ ਆ, ਕਦੀ ਯੂਥ ਨੀਤੀ ਦੀ ਉਹਨਾਂ ਨੇ ਗੱਲ ਨਹੀਂ ਕੀਤੀ। ਅੱਜ ਉਹ ਕਿਤੇ ਉਹਨਾਂ ਨੂੰ ਤਾਂ ਉਹਨਾਂ ਦੀ ਪਾਰਟੀ ਨੇ ਪੰਜਾਬ ਤੋਂ ਬਾਹਰ ਕੱਢ ਦਿੱਤਾ, ਜਿਹੜੇ ਪੰਜਾਬ ਦੇ ਹੱਕਾਂ ਦਾ। ਆਖਰ ਇੱਕ ਸਵਾਲ ਦੱਸੋ ਕਿ ਇਸ ਵੇਲੇ 2 ਜਿਹੜੀਆਂ ਹੌਟ ਸੀਟਾਂ ਨੇ ਸੁਖਬੀਰ ਸਿੰਘ ਬਾਦਲ ਦੀ ਹੈ, ਖਾਸ ਕਰਕੇ ਦੇਖੀ ਜਾਵੇ, ਔਰ ਬੀਬੀ ਹਰਸਿਮਰਤ ਕੌਰ ਬਾਦਲ ਦੀ, ਤੁਹਾਨੂੰ ਕੀ ਲੱਗਦਾ ਚੋ ਕਿਹੜੀ ਬਚੇਗੀ ਕਿ ਜਾਂ ਦੋਵੇਂ ਹਰ? ਦੇਖੋ ਜੀ, ਦੋਵੇਂ ਸੀਟਾਂ ਵੱਡੀ ਲੀਡ ਨਾਲ ਜਿੱਤੀ ਜਾਣਗੀਆਂ। ਹਰਸਿਮਰਤ ਜੀ ਨੇ, ਤੁਸੀਂ ਸ਼ਾਇਦ ਬਠਿੰਡੇ, ਮੇਰਾ ਉਹ ਰੂਟ ਆ, ਮੈਂ ਮੇਰਾ ਪਿੰਡ ਆ, ਮੈਂ ਜਾਣਾ ਉੱਧਰ,
ਉਹ ਤੁਸੀਂ ਅੱਜ ਤੋਂ 10 ਸਾਲ ਪਹਿਲਾਂ ਦੀ 12 ਸਾਲ ਦੀ ਫੋਟੋ ਤੁਸੀਂ ਦੇਖ ਲਓ, ਤੁਸੀਂ ਪਛਾਣ ਨਹੀਂ ਸਕਦੇ ਬਠਿੰਡਾ ਕਿ ਚੰਡੀਗੜ੍ਹ। ਉਹ ਕੰਮ ਕੀਤੇ ਨੇ, ਉਹਦੀ ਨਹਾਰ ਬਦਲਤੀ ਆ। ਅਤੇ ਜਿਹੜੇ ਸਾਡੇ ਸੁਖਬੀਰ ਸਿੰਘ ਜੀ ਬਾਦਲ ਸਾਡੇ ਪਾਰਟੀ ਪ੍ਰਧਾਨ, ਉਹ ਤਾਂ ਐਡੇ ਹਰਮਨ ਪਿਆਰੇ ਨੇਤਾ ਨੇ, ਕਿਤੇ ਵੀ ਖੜ੍ਹ ਜਾਣ ਉਹਨਾਂ ਨੂੰ ਰੋਕ ਪਾਉਣਾ ਇਹਨਾਂ ਦੇ ਵੱਸ ਦੀ ਗੱਲ। ਕਿੰਨੀਆਂ ਸੀਟਾਂ ਆਪਾਂ ਕਰੀਏ ਤਾਂ ਪੂਰੇ ਪੰਜਾਬ 'ਚੋਂ 13 ਸੀਟਾਂ 'ਚੋਂ ਅਕਾਲੀ ਦਲ ਬੀਜੇਪੀ ਜਿਹੜੀ ਕਿੰਨੀਆਂ ਸੀਟਾਂ? ਅਸੀਂ ਤਾਂ ਵੇਖੋ ਕਹਿੰਦੇ ਹਾਂ ਜੀ 13 'ਚੋਂ 13 ਹੀ ਅਸੀਂ ਜਿੱਤਾਂਗੇ। 13 'ਚੋਂ 13 ਸੀਟਾਂ 'ਤੇ ਦਾਅਵਾ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਗੱਠਜੋੜ ਦੇ ਇਹਨਾਂ ਵਰਕਰਾਂ ਦਾ, ਸਪੋਰਟਰਾਂ ਦਾ, ਵੋਟਰਾਂ ਦਾ, ਇਹਨਾਂ ਦਾ ਕਹਿਣਾ ਹੈਗਾ ਕਿ ਜਿੰਨੀਆਂ ਵੀ ਹੋਟ ਸੀਟਾਂ ਨੇ, ਚਾਹੇ ਉਹਦੇ ਵਿੱਚ ਸਨੀ ਦਿਓਲ ਦੀ ਸੀਟ ਹੈਗੀ ਹੈ, ਚਾਹੇ ਉਹਦੇ ਵਿੱਚ ਸੁਖਬੀਰ ਬਾਦਲ, ਬੀਬਾ ਹਰਸਿਮਰਤ ਕੌਰ ਬਾਦਲ ਦੀ ਸੀਟ ਹੈਗੀ ਹੈ, ਸੀਟਾਂ ਕਹਿੰਦੇ ਨੇ ਵੱਡੇ ਮਾਰਜਨ 'ਤੇ ਅਸੀਂ ਜਿੱਤ ਰਹੇ ਹਾਂ। ਔਰ ਬਾਕੀ ਜਿਹੜੀਆਂ ਪੰਜਾਬ ਦੀਆਂ ਹੋਰ ਜਿੰਨੀਆਂ ਵੀ ਸੀਟਾਂ ਦੇ ਉੱਤੇ ਲੋਕ ਸਭਾ ਇਲੈਕਸ਼ਨਾਂ ਹੋ ਰਹੀਆਂ ਨੇ, ਉਹ ਸਾਰੀ ਦੀਆਂ ਸਾਰੀਆਂ ਸੀਟਾਂ ਜਿਹੜੀਆਂ ਨੇ ਇਹ ਬੀਜੇਪੀ ਅਕਾਲੀ ਦਲ ਗੱਠਜੋੜ ਜਿੱਤ ਰਿਹਾ। ਪਰ ਹਕੀਕਤ ਤਾਂ ਤਰੀਕ ਨੂੰ ਸਾਹਮਣੇ ਆਏਗੀ ਕਿ ਇਹ ਲੋਕ ਜਿਹੜੇ ਇੱਥੇ ਇਕੱਠੇ ਹੋਏ ਸੀ ਕਿਤੇ ਸੈਲਫੀਆਂ ਵਾਲੇ ਤਾਂ ਨਹੀਂ ਸੀ, ਔਰ ਇਹ ਜਿਹੜੇ ਬੀਜੇਪੀ ਅਕਾਲੀ ਦਲ ਵਾਲੇ ਲੋਕ ਨੇ ਕਿਤੇ ਉਹਨਾਂ ਨੂੰ ਆਪਣਾ ਵੋਟ ਬੈਂਕ 'ਤੇ ਨਹੀਂ ਸਮਝ ਬੈਠੇ। ਔਰ ਉਸ ਤੋਂ ਇਲਾਵਾ ਜਿਹੜੇ 2.5 ਸਾਲ ਪਹਿਲਾਂ ਸਰਕਾਰ 'ਚ ਆਉਣ ਤੋਂ ਪਹਿਲੇ ਕਾਂਗਰਸ ਨੇ ਲਾਰੇ ਲਾਏ ਸੀ, ਔਰ ਉਹ ਲਾਰੇ ਜਿਹੜੇ ਵਾਅਦੇ ਕੀਤੇ ਸੀ ਜਾਂ ਅਸੀਂ ਕਹੀਏ ਤਾਂ ਦਾਅਵੇ ਕੀਤੇ ਸੀ ਕਿਸਾਨਾਂ ਦੇ ਨਾਲ, ਕੁਛ ਦਾਅਵੇ ਜਿਹੜੇ ਵਾਅਦੇ ਕੀਤੇ ਸੀ ਉਹਨਾਂ ਨੇ, ਉਹ ਵਾਅਦਿਆਂ 'ਤੇ ਕਾਂਗਰਸ ਕਿੰਨੀ ਕੁ ਖਰੀ ਉਤਰੀ, ਇਹ ਵੀ 19 ਤਰੀਕ ਨੂੰ ਲੋਕ ਸੋਚ ਸਮਝ ਕੇ ਉਹਦੇ 'ਤੇ ਵੋਟ ਪਾਉਣਗੇ, ਔਰ ਰਿਜ਼ਲਟ 23 ਤਰੀਕ ਨੂੰ ਆਉਣਗੇ ਕਿ ਕਾਂਗਰਸ ਦੇ ਜਿਹੜੇ ਦਾਅਵੇ ਨੇ ਉਹ ਸੱਚੇ ਨਿਕਲਦੇ ਨੇ ਕਿ ਜਾਂ ਅਕਾਲੀ ਦਲ ਬੀਜੇਪੀ ਗੱਠਜੋੜ ਜਿਹੜੀ ਹੈ ਉਹਦੇ ਸੱਚੇ ਨਿਕਲਦੇ। ਪਰ ਕਿਤੇ ਨਾ ਕਿਤੇ ਕੁਝ ਸੀਟਾਂ ਜਿਹੜੀਆਂ ਨੇ ਜਿਹੜੀਆਂ ਹੋਰ ਪਾਰਟੀਆਂ ਨਵੀਆਂ ਮੈਦਾਨ ਦੇ ਵਿੱਚ ਆਈਆਂ, ਜਿਵੇਂ ਆਮ ਆਦਮੀ ਪਾਰਟੀ ਹੈ, PDA ਹੈ, ਕਈ ਸੀਟਾਂ ਉਹ ਵੀ ਖਦਸ਼ਾ ਕਿ ਉਹ ਵੀ ਲਿਜਾ ਸਕਦੇ ਨੇ। ਲੇਕਿਨ ਕਿਤੇ ਨਾ ਕਿਤੇ ਇਹ ਉਮੀਦ ਜ਼ਰੂਰ ਜਿਤਾਈ ਜਾ ਰਹੀ ਹੈ ਕਿ ਵੱਡੀ ਲੀਡ, ਵੱਡੀ ਜਿੱਤ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਦੀ ਹੋਏਗੀ। NRA ਮੀਡੀਆ ਦੇ ਲਈ ਗੁਰਦਾਸਪੁਰ ਤੋਂ ਰਿਸ਼ਪਾਲ ਸਿੰਘ।